दुनिया लभदी फिरदी है मुड़ रामपरे फूल अखाड़ा नहीं लाउणा मेजर जिहा यारा दुनिया लभदी फिरदी है। नब्बे दे दहाके विच सैड गीतां दा बहुत ज़्यादा बोलबाला रहा उन्हां समयां विच सैड गीतां दा बादशाह बन उभरिया मरहूम गायक मेजर राजस्थानी जिन्हां नूं इह संसार तों तुर गया दो दहाकियां तों वध समां हो गया पर उन्हां दे गीत पंजाबी फिज़ा दे विच अज भी जिंदा ने। जे अज दी गल करिए सिद्धू मूसेवाला अमृत मान जैसे बड़े फनकार भी उन्हां दा जिक्र करदे ने अपने गीतां दे विच। मैं तुहाडा अपना नवी मान सिंह डीपीडी टैलीविजन चैनल ते मेजर राजस्थानी दी बायोग्राफी लैके हाजिर हाँ। मेजर दे निजी जीवन बारे गल करांगे, संघर्ष बारे गल करांगे, हिट गीतां बारे गल करांगे, उन्हां ने ड्यूट किस किस नाल गाया अते उन्हां दी मौत दा की कारण सी। मेजर राजस्थानी दे निजी जीवन दी गल करदे हाँ। उन्हां दा जन्म 14 जनवरी 1961 नूं जीत सिंह दे घर माता धन कौर दी कुखों 5 KK बुट्टर श्री गंगानगर राजस्थान विच होया। मेजर सिंह नूं बचपन तो ही गीत संगीत दा बहुत ज़्यादा शौक सी। छोटे हुंदे स्कूल दे प्रोग्रामां विच मेजर अक्सर गीत गाउंदा सी। मेजर ददार संधु दी तरह गायक बनना चाहुंदा सी ते उन्हां दी तरह नाम कमाउणा चाहुंदा सी। ददार संधु नूं अपना उस्ताद धार लिया ते मेजर दे परिवार वाले नहीं चाहुंदे सन कि उह गायक बने पर अफसोस ददार संधु दी मौत होण करके उन्हां दा हौसला टुट गया। मेजर ने दृढ़ इरादे नाल अगे वधदे होए हौसला नहीं छड्डिया। बठिंडे आके पहली कैस्ट करी जिसका नाम सी मालवे दा मुंडा। कैस्ट नूं ज़्यादा सफलता नहीं मिली पर उन्हां दा गायकी खेत्र दे विच नाम एक बन गया सी कि एक नवा मुंडा गायकी खेत्र दे विच आया। फिर उन्हां दी मुलाकात गीतकार जसवंत बोप्पा राय नाल होई। मेजर राजस्थानी जिन्हां दे नाल मेरी रिश्तेदारी सी, हाँ जी, उन्हां नूं गाउण दा शौक सीगा, हाँ जी, पर साडा जिहड़ा मेल सीगा उह जदों भी मैं उन्हां कोले 5 KK चीदा बुट्टर राजस्थान दे विच जांदा सी उत्थे ही बैठ के असीं गीतां बारे गायकी बारे गल कर लैंदे सीगे ते दो दिन जां इक दिन जां तिन दिन उन्हां कोले रह के वापस आ जाणा पर ज़्यादा लम्मी चौड़ी गल नहीं सी हुंदी। ते फिर 1999 दे विच मेरे लड़के दा जन्म होया। 1990 दे विच इहदी लोहड़ी दा प्रोग्राम सीगा असीं उह रखिया उहदे ते मेजर नूं भी असीं इनवाइट कीता ते 1990 दे विच मेजर मेरे काके दे जन्मदिन दी लोहड़ी दे उत्ते जदों आया तां उह कई दिन साडे कोले रहा। फिर साडी जिहड़ी गीतां बारे सी जां उहदा पंजाबी गायकी दे विच आउण बारे जिहड़ा विचार सीगा ਉਹ ਖੁੱਲ੍ਹ ਕੇ ਹੋਇਆ ਹੈਗਾ। ਔਰ ਜਦੋਂ ਉਹ ਮੇਰੇ ਕੋਲ ਆਇਆ ਉਸ ਤੋਂ ਪਹਿਲਾਂ ਉਹ ਕੁਝ ਹੋਰ ਮੁੰਡਿਆਂ ਦੇ ਨਾਲ ਇੱਕ ਕੈਸਟ ਉਸਨੇ ਕਰਾਈ ਸੀ ਮਾਲਵੇ ਦਾ ਮੁੰਡਾ, ਹਾਂਜੀ। ਉਸ ਤੋਂ ਬਾਅਦ ਫਿਰ ਉਸਨੇ ਇਹ ਮਨ ਬਣਾ ਕੇ ਕਿ ਕਿਉਂ ਨਾ ਆਪਾਂ ਦੋਨੇ ਜਾਣੇ ਇਕੱਠੇ ਇੱਥੇ ਰਹਿ ਕੇ ਆਪਾਂ ਪੰਜਾਬੀ ਗਾਇਕੀ ਦੇ ਵਿੱਚ ਪੈਰ ਧਰੀਏ। ਅਤੇ ਮੈਂ ਇੱਥੇ ਆਪਣੇ ਦੋਸਤ ਸੀ ਜਿਹੜੇ ਗੀਤਕਾਰ ਵੀ ਸੀਗੇ ਅਤੇ ਇਸ ਖੇਤਰ ਦੇ ਵਿੱਚ ਲਿੰਕਡ ਸੀ ਉਹਨਾਂ ਨਾਲ ਰਾਇ ਮਸ਼ਵਰਾ ਕਰਕੇ ਮੇਜਰ ਜੀ ਮੇਰੇ ਕੋਲ ਆਏ ਔਰ ਉਹਨਾਂ ਦੀ ਆਵਾਜ਼ ਦੇ ਵਿੱਚ ਪਹਿਲਾਂ ਮੇਰਾ ਗੀਤ ਸੀਗਾ ਜਿਹੜਾ ਖੁੱਲ੍ਹੇ ਤੇਰੇ ਵਾਲ ਹਵਾ ਵਿੱਚ ਲਹਿਰਾਉਣ ਘਟਾ ਸੌਣ ਦੀ ਭੁਲੇਖੇ ਭਾਵੇ ਉਹ ਗੀਤ ਰਿਕਾਰਡ ਸੀ ਉਹਨਾਂ ਦੇ ਹੋਇਆ। ਮੇਜਰ ਰਾਜਸਥਾਨੀ ਦਾ ਜਸਵੰਤ ਬੋਪਾ ਰਾਏ ਨਾਲ ਅਤੇ ਕਾਫੀ ਹੋਰ ਗੀਤਕਾਰਾਂ ਨਾਲ ਟੀਮ ਵਰਕ ਬਣ ਗਿਆ। ਮੇਜਰ ਨੇ ਸ਼ੁਰੂਆਤੀ ਦੌਰ ਦੇ ਵਿੱਚ ਰਾਮਪੁਰਾ ਫੂਲ ਅਤੇ ਭਦੌੜ ਹਲਕੇ ਦੇ ਪਿੰਡਾਂ ਵਿੱਚ ਅਨੇਕਾਂ ਛੋਟੇ ਛੋਟੇ ਪ੍ਰੋਗਰਾਮ ਲਾਏ। ਫਿਰ ਉਹਨਾਂ ਨੇ ਐਲਬਮ ਕਰੀ ਜਿਸਦਾ ਨਾਮ ਸੀ ਮੰਗਣੀ ਕਰਾਲੀ ਚੋਰੀ ਚੋਰੀ। ਇਹ ਕੈਸਟ ਬਹੁਤ ਜ਼ਿਆਦਾ ਹਿੱਟ ਹੋਈ ਅਤੇ ਚਾਰੇ ਪਾਸੇ ਗੱਲਾਂ ਹੋਣ ਲੱਗੀਆਂ। ਰਾਜਸਥਾਨੀ ਮੁੰਡਾ ਪੰਜਾਬੀ ਗਾਇਕੀ ਵਿੱਚ ਬੱਲੇ ਬੱਲੇ ਕਰਾ ਰਿਹਾ ਏ। ਮੰਗਣੀ ਕਰਾਲੀ ਚੋਰੀ ਚੋਰੀ ਗੀਤ ਨੂੰ ਲਿਖਿਆ ਸੀ ਸਤਨਾਮ ਜਿਗਰੀ ਨੇ। ਸਤਨਾਮ ਜਿਗਰੀ ਦੇ ਲਿਖੇ ਤਕਰੀਬਨ 11 ਗੀਤ ਮੇਜਰ ਰਾਜਸਥਾਨੀ ਨੇ ਗਾਏ ਜੋ ਕਿ ਸਾਰੇ ਹੀ ਗੀਤ ਹਿੱਟ ਸੁਪਰ ਹਿੱਟ ਹੋਏ। ਦੇਖੋ ਜਿੱਦਾਂ ਮੇਰੇ ਦਰਸ਼ਕ ਜਾਂ ਮੇਰੇ ਸਰੋਤੇ ਕਹਿ ਸਕਦੇ ਆ, ਮੈਨੂੰ ਇੱਕ ਗੱਲ ਦਾ ਤਾਂ ਮਾਣ ਹੈ, ਹਾਂਜੀ, ਕਿ ਮੇਜਰ ਨੇ ਜੋ ਵੀ ਮੇਰਾ ਗੀਤ ਗਾਇਆ ਉਹ ਹਿੱਟ ਨਹੀਂ ਗਾਇਆ, ਸੁਪਰ ਹਿੱਟ ਗਾਇਆ। ਅਤੇ ਉਹਨੇ ਮੇਰੇ ਗੀਤ ਵਰਗਾ ਕਿਸੇ ਹੋਰ ਦਾ ਵੀ ਨਹੀਂ ਗਾਇਆ, ਇਹਦੇ 'ਚ ਵੀ ਕੋਈ ਦੋ ਰਾਮ ਨਹੀਂ। ਮੇਜਰ ਨੂੰ ਮਿਲੇ ਤਾਂ ਜਦੋਂ ਮੇਜਰ ਨੂੰ ਉਹਨੂੰ ਦੱਸਿਆ, ਉਹਨਾਂ ਨੇ ਵੀ ਮੈਨੂੰ ਕਹਿੰਦੇ ਵੀ ਇਹ ਗਾਉਂਦਾ ਮੁੰਡਾ ਵੀ ਰਾਜਸਥਾਨ ਤੋਂ ਆਇਆ। ਅਸੀਂ ਗੱਲਾਂ ਕਰਨ ਲੱਗ ਗਏ, ਗੱਲਾਂ ਕਰਦੇ ਕਰਦੇ ਗੱਲਾਂ ਗੀਤਾਂ ਨੇ ਚੱਲ ਪਈਆਂ ਤਾਂ ਉਸ ਰਾਤ ਉਹਨਾਂ ਨੇ ਮੈਨੂੰ ਆਉਣ ਨਹੀਂ ਦਿੱਤਾ, ਬਟ ਅਸੀਂ ਸਾਰੀ ਰਾਤ ਹੀ ਬੈਠੇ। ਅਤੇ ਐਸੀ ਕੁਦਰਤ ਮਤਲਬ ਮੇਲ ਕਰਾਇਆ ਕੁਦਰਤ ਨੇ,
ਵੀ ਜਦੋਂ ਅਸੀਂ ਮੈਂ ਪਹਿਲਾ ਗੀਤਕਾਰ ਸੀ ਪਹਿਲੇ ਮੇਰੇ ਗੀਤ ਗਾਏ ਨਾ ਪਹਿਲੇ ਮੇਰਾ ਗੀਤ ਦਾ ਟਾਈਟਲ ਸੌਂਗ ਆਇਆ ਤੇ ਪਹਿਲੇ ਟੈਸਟ ਉਹ ਹਿੱਟ ਨਹੀਂ ਤਾਂ ਚੋਰੀ ਚੋਰੀ ਅੱਖੀਆਂ ਮਿਲਾਉਣਾ ਸਿੱਖਿਆ ਗੱਭਰੂ ਕੁਆਰੇ ਨੂੰ ਬੁਲਾਉਣਾ ਸਿੱਖਿਆ ਜਦੋਂ ਮੈਂ ਆਖਿਆ ਇਹਨਾਂ ਯਾਰ ਨੂੰ ਬੁਲਾਉਂਦੀ ਸੀ ਪਿਆਰੇ ਤੇਰੇ ਬੋੜ ਲੱਗਦੇ ਨਹੀਂ ਤੂੰ ਮੰਗਣੀ ਕਰਾਲੀ ਚੋਰੀ ਚੋਰੀ ਜਾਰਾਂ ਦੇ ਸੀਨੇ ਦੀ ਮੇਜਰ ਰਾਜਸਥਾਨੀ ਨੇ ਇੱਕ ਤੋਂ ਇੱਕ ਸੁਪਰਹਿੱਟ ਐਲਬਮ ਸਰੋਤਿਆਂ ਦੀ ਝੋਲੀ ਪਾਈ ਉਹਨਾਂ ਨੂੰ ਸਭ ਤੋਂ ਵੱਡੀ ਸਫਲਤਾ ਸਨ 1995 ਵਿੱਚ ਮਿਲੀ ਕੈਸਟ ਕਰੀ ਸੀ ਕਾਰ ਰੀਵਣਾ ਵਾਲੀ ਜਿਸ ਦਾ ਟਾਈਟਲ ਗੀਤ ਬਿੱਕਰ ਮਹਿਰਾਜ ਦਾ ਲਿਖਿਆ ਹੋਇਆ ਸੀ ਕਾਰ ਰੀਵਣਾ ਵਾਲੀ ਐਲਬਮ ਉਸ ਸਮੇਂ ਦੀ ਸਭ ਤੋਂ ਟੌਪ ਐਲਬਮ ਸੀ ਅਤੇ ਉਹਨਾਂ ਦੇ ਬਰਾਬਰ ਦੋ ਵੱਡੇ ਗਾਇਕਾਂ ਦੀਆਂ ਕੈਸਟਾਂ ਆਈਆਂ ਸੀ ਹੰਸ ਰਾਜ ਹੰਸ ਅਤੇ ਗੁਰਦਾਸ ਮਾਨ ਦੀ ਦੋਨੇ ਹੀ ਕੈਸਟਾਂ ਬੁਰੀ ਤਰ੍ਹਾਂ ਪਿੱਟੀਆਂ ਉਸ ਸਮੇਂ ਪੰਜਾਬੀ ਸੰਗੀਤ ਇੰਡਸਟਰੀ ਵਿੱਚ ਇੱਕ ਗੱਲ ਛਿੜ ਗਈ ਸੀ ਮੇਜਰ ਦੇ ਬਰਾਬਰ ਕੋਈ ਵੀ ਕਲਾਕਾਰ ਆਪਣੀ ਕੈਸਟ ਨਾ ਕਰੇ ਜਾਂ ਤਾਂ ਉਹਨਾਂ ਤੋਂ ਮਹੀਨਾ ਦੋ ਮਹੀਨੇ ਦੇ ਵਕਫੇ 'ਤੇ ਪਹਿਲਾਂ ਕੈਸਟ ਕਰ ਲਏ ਜਾਂ ਬਾਅਦ ਵਿੱਚ ਕਰ ਲਏ ਕਿਉਂਕਿ ਜੇ ਉਹਨਾਂ ਦੇ ਬਰਾਬਰ ਕੋਈ ਵੀ ਕਲਾਕਾਰ ਆਪਣੀ ਕੈਸਟ ਰਿਲੀਜ਼ ਕਰਦਾ ਸੀ ਤਾਂ ਉਹ ਕੈਸਟ ਬੁਰੀ ਤਰ੍ਹਾਂ ਪਿੱਟਦੀ ਸੀ ਮੇਜਰ ਰਾਜਸਥਾਨੀ ਦੀ ਕੈਸਟ ਮਾਰਕੀਟ ਵਿੱਚ ਆਉਂਦਿਆਂ ਹੀ ਹਿੱਟ ਸੁਪਰ ਹਿੱਟ ਹੋ ਜਾਂਦੀ ਸੀ ਸੱਚਾਈ ਹੈ ਜੀ ਸਾਰੇ ਲੋਕਾਂ ਨੂੰ ਪਤਾ ਹੈ ਮੇਜਰ ਰਾਜਸਥਾਨੀ ਦੇ ਆਵਾਜ਼ 'ਚ ਜੋ ਦਰਦ ਸੀ ਜੋ ਮਿਠਾਸ ਸੀ ਲੋਕਾਂ ਨੂੰ ਇੰਨਾ ਪ੍ਰਭਾਵਿਤ ਕੀਤਾ ਬਾਕੀ ਉਹ ਸਮੇਂ ਦੀ ਗੀਤਾਂ ਦੀ ਮੰਗ ਸੀ ਉਦੋਂ ਜ਼ਿਆਦਾ ਸੈਡ ਗੀਤਾਂ ਨੂੰ ਬਹੁਤ ਜ਼ਿਆਦਾ ਸੁਣਦੇ ਸੀ ਲੋਕ ਨਵੀਂ ਜੀ ਹਾਂਜੀ ਉਹਨਾਂ ਦੀ ਆਵਾਜ਼ 'ਚ ਜੋ ਮਿਠਾਸ ਸੀ ਸ਼ਾਇਦ ਸੰਤਾਂ ਲੱਗਦੇ ਉਹਦੇ ਗਲੇ ਦੀ ਮਿਠਾਸ ਕਰਕੇ ਲੋਕਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੇ ਸੀ ਅਤੇ ਉਹ ਗੀਤਕਾਰ ਵੀ ਅਸੀਂ ਉਹਨਾਂ ਵਾਸਤੇ ਉਸ ਤਰ੍ਹਾਂ ਦੇ ਹੀ ਗੀਤ ਲਿਖਦੇ ਬਿਲਕੁਲ 5-6 ਸਾਲ ਉਹਨਾਂ ਨੇ ਪੂਰਾ ਆਪਣਾ ਝੰਡਾ ਬੁਲੰਦ ਰੱਖਿਆ ਮੇਜਰ ਰਾਜਸਥਾਨੀ ਦਾ ਨਾਮ ਸੋਲੋ ਗੀਤਾਂ ਦੇ ਵਿੱਚ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ ਉਹਨਾਂ ਨੇ ਆਪਣੇ ਉਸਤਾਦ ਦੀਦਾਰ ਸੰਧੂ ਦੀ ਤਰ੍ਹਾਂ ਡਿਊਟ ਵੀ ਗਾਇਆ ਅਤੇ ਉਹ ਡਿਊਟ ਗੀਤਾਂ ਦੇ ਵਿੱਚ ਵੀ ਸਫਲ ਰਹੇ ਉਹਨਾਂ ਨੇ ਕਾਫੀ ਸਟੇਜੀ ਪ੍ਰੋਗਰਾਮ ਉਸ ਸਮੇਂ ਗਾਇਕਾ ਉੱਠ ਰਹੀ ਸੀ ਅੰਮ੍ਰਿਤਾ ਵਿਰਕ ਉਹਨਾਂ ਨਾਲ ਸਟੇਜੀ ਪ੍ਰੋਗਰਾਮ ਕਰੇ ਪਰ ਕੋਈ ਉਹਨਾਂ ਨੇ ਐਲਬਮ ਨਹੀਂ ਕਰੀ ਉਹਨਾਂ ਨੇ ਸੁਰਪ੍ਰੀਤ ਸੋਨੀ ਸ਼ਾਹੀ ਮੁਮਤਾਜ ਸਵਰਨ ਸੋਨੀਆ ਰਾਜਪ੍ਰੀਤ ਰਾਜੀ ਨੀਤੂ ਬਿਰਕ ਜਸਪਾਲ ਜੱਸੀ ਨਾਲ ਵੀ ਗਾਇਆ ਅਤੇ ਉਹਨਾਂ ਡਿਊਟ ਐਲਬਮ ਵੀ ਸੋਲੋ ਦੀ ਤਰ੍ਹਾਂ ਸੁਪਰ ਹਿੱਟ ਰਹੀਆਂ ਮੇਜਰ ਰਾਜਸਥਾਨੀ ਦੀਆਂ ਤਕਰੀਬਨ 32 ਐਲਬਮ ਮਾਰਕੀਟ ਦੇ ਵਿੱਚ ਆਈਆਂ ਜਿਨ੍ਹਾਂ ਵਿੱਚੋਂ ਕੁਝ ਦਾ ਜ਼ਿਕਰ ਕਰਨ ਜਾ ਰਹੇ ਹਾਂ ਮੰਗਣੀ ਕਰਾਲੀ ਚੋਰੀ ਚੋਰੀ ਕਾਰ ਰੀਵਣਾ ਵਾਲੀ ਚੰਦਰੀ ਬੁਲਾਉਣੋਂ ਹਟ ਗਈ ਧੰਨਵਾਦ ਵਿਚੋਲੇ ਦਾ ਯਾਦ ਚੰਦਰੀ ਬੋਤਲ 'ਚੋਂ ਤੂੰ ਦਿਸਦੀ ਰੋਂਦੀ ਦਾ ਰੁਮਾਲ ਭਿੱਜ ਗਿਆ ਅਤੇ ਇਸ ਦੇ ਨਾਲ ਉਹਨਾਂ ਦੀਆਂ ਧਾਰਮਿਕ ਐਲਬਮ ਵੀ ਆਈਆਂ ਮਾਛੀਵਾੜੇ ਦੇ ਜੰਗਲ ਹੱਟ ਬਾਬੇ ਨਾਨਕ ਦੀ ਗੁਰੂ ਘਰ ਜਾਇਆ ਕਰ ਬੰਦਿਆ ਅਤੇ ਆਜਾ ਬਾਬਾ ਨਾਨਕਾ ਆਜਾ ਬਾਬਾ ਨਾਨਕਾ ਕਾਲੂ ਦੇ ਦਲਾਰਿਆ ਆਜਾ ਬਾਬਾ ਨਾਨਕਾ ਕਾਲੂ ਦੇ ਦਲਾਰਿਆ ਅੱਜ ਫਿਰ ਧਾਰ ਅਵਤਾਰ ਅੱਜ ਫਿਰ ਧਾਰ ਅਵਤਾਰ ਹੋ ਗਏ ਪੁੱਤ ਪੁੱਤਰੇ ਜਵਾਨ ਫਿਰ ਰਾਕਸ਼ਾਂ ਦੇ ਹੋ ਗਏ ਪੁੱਤ ਪੁੱਤਰੇ ਜਵਾਨ ਫਿਰ ਰਾਕਸ਼ਾਂ ਦੇ ਜਿਨ੍ਹਾਂ ਦਾ ਤੂੰ ਕੀਤਾ ਸੀ ਸੁਧਾਰ ਜਿਨ੍ਹਾਂ ਦਾ ਤੂੰ ਕੀਤਾ ਸੀ ਸੁਧਾਰ ਆਜਾ ਬਾਬਾ ਨਾਨਕਾ ਆਜਾ ਬਾਬਾ ਨਾਨਕਾ ਜੇ ਆਪਾਂ ਅਤੁਲ ਸ਼ਰਮਾ ਦੇ ਨਾਮ ਦਾ ਜ਼ਿਕਰ ਨਾ ਕਰੀਏ ਤਾਂ ਮੇਜਰ ਰਾਜਸਥਾਨ ਦੀ ਬਾਇਓਗ੍ਰਾਫੀ ਕਿਤੇ ਨਾ ਕਿਤੇ ਅਧੂਰੀ ਲੱਗੇਗੀ ਕਿਉਂਕਿ ਮੇਜਰ ਰਾਜਸਥਾਨੀ ਨੇ ਅਤੁਲ ਸ਼ਰਮਾ ਦੇ ਧੁਨਾਂ ਦੇ ਉੱਤੇ ਜ਼ਿਆਦਾਤਰ ਗੀਤ ਗਾਏ ਜੋ ਕਿ ਸਾਰੇ ਹੀ ਸੁਪਰ ਡੁਪਰ ਹਿੱਟ ਹੋਏ ਅਤੇ ਹੁਣ ਗੀਤਕਾਰਾਂ ਦੀ ਗੱਲ ਕਰੀਏ ਮੇਜਰ ਨੇ ਪੰਜਾਬ ਦੇ ਅਨੇਕਾਂ ਪ੍ਰਸਿੱਧ ਗੀਤਕਾਰਾਂ ਦੇ ਗੀਤ ਗਾਏ ਉਹਨਾਂ ਵਿੱਚੋਂ ਕੁਝ ਦਾ ਜ਼ਿਕਰ ਕਰਨ ਜਾ ਰਹੇ ਹਾਂ ਜਿਵੇਂ ਕਿ ਸਤਨਾਮ ਜਿਗਰੀ ਜਸਵੰਤ ਬੋਪਾ ਰਾਏ ਪ੍ਰੀਤ ਕਾਲ ਚਰਾਣੀ ਬੂਟਾ ਭਾਈ ਰੂਪਾ ਦੀਪਾ ਘੋਲੀਆ ਢਿੱਲੋਂ ਪਿੱਥੋਂ ਛੱਤਾ ਮਾਣੂਕੇ ਕੇਵਲ ਭਦੌੜ ਮੱਖਣ ਸਹਿਣੇ ਵਾਲਾ ਦੀਪ ਦਾਖੇ ਵਾਲਾ ਬਿੱਕਰ ਮਹਿਰਾਜ ਗੀਤਾ ਦਿਆਲਪੁਰਾ ਰੰਧਾਵਾ ਬੁੱਗਰਾਂ ਅਮਰਜੀਤ ਮਾਣੂਕੇ ਰਾਜੂ ਪੱਤੋ ਇਹ ਉਹਨਾਂ ਦੇ ਜੋ ਕਿ ਆਪਣੇ ਗੀਤਕਾਰ ਸਨ ਜਿਨ੍ਹਾਂ ਦੇ ਅਕਸਰ ਹੀ ਉਹ ਗੀਤ ਗਾਉਂਦੇ ਸਨ ਪਹਿਲਾਂ ਤਾਂ ਨਵੀਂ ਉਹਨਾਂ ਨਾਲ ਆਪਣੇ ਕੁਛ ਗੀਤਕਾਰਾਂ ਨਾਲ ਹੀ ਜ਼ਿਆਦਾ ਉਹਨੇ ਸਾਂਝ ਸੀ ਮੈਥੋਂ ਇੱਕ ਸਪੈਸ਼ਲ ਗੀਤ ਕੋਈ ਲਿਖਵਾ ਕੇ ਲਗਾਈ ਸੀ ਪ੍ਰਿਆ ਕੰਪਨੀ ਉਹ 'ਚ ਚਰਖੇ ਦਾ ਅਤੇ ਕੱਤਣ ਦਾ ਕੋਈ ਜ਼ਿਕਰ ਸੀ ਉਸ ਸਮੇਂ ਦੇ ਗੀਤ ਸੀ ਉਹ ਜਿਵੇਂ ਕੋਈ ਬੁਰੇ ਸ਼ਬਦ ਨਹੀਂ ਸੀ ਬਸ ਕੋਈ ਬਿਉਂਤ ਬਣਾ ਕੇ ਚਰਖਾ ਬਹਿ ਕੇ ਸੱਜਣਾਂ ਨੂੰ ਵੇਖਣ ਪਿੱਛੇ ਚਰਖਾ ਡਾਹ ਕੇ ਬੈਠੀ ਹੈ ਲੜਕੀ ਉਹਦਾ ਗੀਤ ਸੀ ਉਹਨਾਂ ਨੇ ਮੈਥੋਂ ਲਿਖਵਾਇਆ ਸੀ ਪ੍ਰਿਆ ਕੰਪਨੀ ਨੇ ਜਦ ਉਹਨਾਂ ਨੇ ਜਾ ਕੇ ਮੇਜਰ ਜੀ ਨੂੰ ਕਿਹਾ ਵੀ ਆਹ ਗੀਤ ਰਿਕਾਰਡ ਕਰਨਾ ਹੈ ਤਾਂ ਮੇਜਰ ਜੀ ਆਪਣੇ ਆਪ ਦੇ ਗੀਤਕਾਰਾਂ ਤੋਂ ਜ਼ਿਆਦਾ ਪ੍ਰਭਾਵਿਤ ਸੀ ਉਹ ਕਹਿੰਦੇ ਮੇਰੇ ਕੋਲ ਆਪਣੇ ਗੀਤਕਾਰ ਹੈਗੇ
पर प्रिया कंपनी के रजिंदर बंसल जी उस गल अड़ गए। वह कहते भी आह गीत बिल्कुल रिकॉर्ड होना चाहिए जो मैं रात भर को बैठ के लिखवा के लिया। चलो उन्होंने बदौलत वह गीत रिकॉर्ड होया, पर बाद मेजर रास्ते ने मेरा इन्ना प्यार पिया, असी कई कई दिन कट्ठे बैठते कैसटा का अगे संगीत वगैरह जो तर्जा बनाते या कोई होर जिक्र करना गीतों का चोन करनी, मेरे ना बहुत ज़्यादा तालमेल रहा। उन्होंने मिसेज जो भाभी प्रीत जी है उन्होंने हथों खाना खाते रहे, उन्होंने परिवार से रेंदे बहेंदे रहे, जो अज बच्चे उन्होंने जवान होए है वो तो छोटे छोटे बच्चे थे, इस तरीके परिवार के मैंबर बन के रेंदे रहे। मेजर राजस्थानी नूं विदेशों की धरती से भी गाउण दा मौका मिलिया, वह विदेशों में काफ़ी शो करके आए सन, विदेशों की धरती से भी उन्होंने रजमा प्यार मिलिया। जे पंजाब हरियाणा राजस्थान इलाके की गल करिए उन्होंने तिने स्टेजा में बहुत ज़्यादा प्रोग्राम मिलते सन, तो कोई ही तरीक फ्री होंगी सी, नहीं तो हर डेट में उन्होंने प्रोग्राम बुक होंदा सी। हुण उन्होंने निजी जीवन की गल करते हाँ, वह काफ़ी लंबे समय तो राजस्थान छड़ रामपुरा फूल की धरती से रह रहे सन। उन्हां दी जिंदगी बहुत वधिया बतीत हो रही सी, पत्नी सहजप्रीत कौर ते बेटा नवदीप नवी ते बेटी नवजोत दे नाल। मेजर राजस्थानी जी नूं शौहरत बहुत ज़्यादा मिली, उस सादी जिंदगी ज्यों के बहुत ज़्यादा खुश सन, चिबड़ां दी चटनी अते लस्सी दे शौकीन सी। मेजर दी लास्ट एल्बम 1999 विच आई, उस विचला गीत बंगा छणकाना वैर ने पट्टे पहला दी रास नहीं आए ये बहुत ज़्यादा हिट होया सी। 10 दसंबर 1999 में उन्हां दा लास्ट अखाड़ा लग्या सी बरनाला दे नेड़ले पिंड सहजड़ा विखे, जिथे कि उन्होंने शाही मुमताज़ दे नाल अपनी जिंदगी दा लास्ट अखाड़ा लाया सी। अखाड़े दे चार दिन बाद 14 दसंबर 1999 में दिल दा दौरा पैण करके उन्हां दी मौत हो गई। पंजाबी संगीत इंडस्ट्री दा बहुत वड्डा थम कलाकार, सैड गीतों दा बादशाह इस फानी संसार नूं अलविदा आ गया। पंजाबी संगीत इंडस्ट्री अते उन्हां दे परिवार नूं बहुत ज़्यादा घाटा पिया। मेजर राजस्थानी दी अनरिलीज गैसट भिंदर डब्बवाली ने पेश करी जिसका नाम सी मेजर दी एक आखिरी याद। दोस्तों ये सी उनकी बरशी ते शरदा दे फुल भेट कर दी बायोग्राफी, तुहानूं किस तरह की लगी कमेंट बॉक्स दे विच कमेंट करके जरूर दसना, अते ये भी दसना मेजर राजस्थानी दा तुहानूं कीड़ा गीत सब तो पसंद है। धन्यवाद।